27 News हर खबर ते नजर। कर दिए शुरू सारे स्टे सच और यथार्थ दे तरातल दे उत्ते खड़े होके एक चीज सीखी कि जो सरकार चलती है तो कलैक्टिव रिस्पोंसिबिलिटी होंगी, सारे की रिस्पोंसिबिलिटी मिलजुल के होंगी है। पर क्योंकि एक बार नहीं, ये सत्तवीं अठवीं बार है कि कला सिद्धू कढ़िया जाता और उही एक दो तीन चार पांच शिरधार ने उही गल्लां होंदियां ने ते मेरे वल्लों उन्हां दे खिलाफ अज तक एक शब्द नहीं लिखिया। ऐतकी भी होया लेकिन ऐतकी गल कुछ बाली ज़्यादा अगे दी चली गई और उस कलैक्टिव रिस्पोंसिबिलिटी चो कला पंजाह डिपार्टमेंट चो सिद्धू का डिपार्टमेंट अगे आ खड़ा कर दिता गया। मैं अज तक नहीं सुनिया भी सरकार दे विच कदे एक बंदे दे उत्ते उंगल उठी हुई। चलो उंगल उठी है मां बदौलत ने, असीं की कह सकते हैं, सुननी पैनी। मैं अपने डिपार्टमेंट का ब्यौरा देन लगा। जितना मैं डिपार्टमेंट मैं लिया सी, इट वॉज लाइक अ रडरलैस शिप, बिना पतवार के जहाज हों ना, जिमें हैडलैस चिकन, कख नहीं सी सवाए सी एल यूआ के एल डी पिया के, इस डिपार्टमेंट च कुछ नहीं सी होंदा, ठीक है। पांच पैसे नहीं सी डिपार्टमेंट को, सिर्फ तनखाह ही दित्तियां जांदियां ना, किसी ने पिछले 25-30-40 सालों के विजन दिती सी, ना कोई अकाउंटेबिलिटी सी, ना ही कोई किसी सवाल पूछता सी। पिछले 2 साल टाइम बाउंड विजन है, थोड़े हाथ पढ़ाई है, हले इहदी प्रोग्रेस रिपोर्ट मैं ली नहीं। ये वो डिपार्टमेंट है जिहदे कोल पंजी नहीं सी हुंदी विकास के लिए, अज जिन्ने 5-6 हज़ार करोड़ रुपये के काम अनाउंस होंगे ना, वो सारे इस डिपार्टमेंट के, चाहे वह अमृत दे, चाहे वह पानी दे पीने वाले पानी दे, चाहे वह स्मार्ट सिटीज़ दे। पिछली सरकार च ये वेख लो कि 2 साल अमृत का किसी ने 25 पाई हो, जे तुसी 30 पैसे पाउंदे हो तो 70 पैसे दिंदी है सेंटर की सरकार, तुसी 50 पाउंदे हो तो रुपया दिंदी है, तुसी 50 करोड़ दिंदे हो तो 50 करोड़ वह दिंदे है, ठीक है। जे एक प्रोजेक्ट हिलिया भी हो तो मेरा नाम उठा दिओ। चलो अमृत दे विच 16 शहर जिहदे विच लख लख तो उत्ते वधी है, किहदी लख है, किहदी 3 लख है, किहदी 5 लख है, किहदी 6 लख है, किहदी 7 लख है, ठीक है। अद्धे पंजाब तो उत्ते है, वह 4 कारपोरेशनां नूं मिला के 70% पंजाब है। अनलिमिटेड फंडस ने अनाउंस किए हुए ने, लगनगे, कोई ये थोड़ा ना सीगा भी मेरे को जादू ही चढ़ी सी। पहले साल मैंने सीएम साहब ने कहा जी भी तैनू ग्रांट मिलेगी, मैं कहा जी ये इन्ना पहला सानू कट्ठा आंदा सी, कहिंदे उन्हां दित्ता जाऊगा, मैं कहा ठीक है जी कोई चक्कर नहीं, उहदे नाल तनखाह ही दित्तियां जांदियां सी। अज डिवेलपमेंट के लिए सारे पासों पैसे ने, हर पासों पैसे ने, सीवरेज लै लो, वाटर सप्लाई लै लो, पीण का पानी, शहरी पीण का पानी, सारिया क्लीयरेंसिस, एक एक चीज़, फायर का किसी ने मतलब 90 करोड़ चो 5 पैसे नहीं सी खर्चे, पैसे नहीं सी खर्चे, जिन्ने सी वो खर्च के प्रॉपर तरीके उहदा फायर डायरैक्टरेट बनाया। एडवरटाइजमेंट की पॉलिसी यह सी कि सारा पंजाब 164 शहर 18 करोड़ रुपया कमाउंदे सी, ते कल्ला लुधियाणा 34 करोड़ है, कल्ला लुधियाणा, बाकी शहरां ते टेंडर हो रहे ने, 34 करोड़ कल्ला लुधियाणा, समझे। ते अज एक एक चीज़ की वजह मैं तुहाडे हाथ दे विच दे दित्ता, जदों मैं आया सी ते एक एसटीपी नहीं सी चलदा, जिहड़े एसटीपी सी चलदे सी सीवरेज ट्रीटमेंट प्लांट, वह एक सीचेवाल साहब का सी, एक गुरु नानक देव यूनिवर्सिटी का सी, ते एक नंगल चलता सी, सरकारी एक नहीं सी चलता, अज देख लो किन्ने चले, और हौली हौली सारे A to 1 सारे चला दूंगा। अमृत दे विच अनलिमिटेड फंडस, सीवरेज दे विच करीब करीब 1700 करोड़ रुपया, एक एक चीज़ मेरे विच 3000 करोड़ रुपया सीएम साहब दसो मैं एक एक पैसा लिया के अज उहदी फंडिंग पूरी तैयार खड़ी है और वह पाइपां जुड़न नूं तैयार खड़िया ने। कोई 30 साल दीआं कुरीतियां इन्नी छेती दूर कर दूगा? तो जे ये विजन सीगी
ਮੈਂ ਕਿਸੇ ਤੇ ਉਂਗਲ ਨਹੀਂ ਚੁੱਕੀ, ਨਾ ਮੈਂ ਕਿਸੇ ਤੇ ਉਂਗਲ ਚੱਕਦਾ, ਸਮਝ ਨਹੀਂ। ਤੇ ਮੈਨੂੰ ਐਂ ਦੱਸ ਦਿਓ, ਜਿਹੜੇ ਇਹ ਸਾਰੇ ਸ਼ਹਿਰ ਨੇ ਟੋਟਲ, ਇਹਨਾਂ ਦੇ ਵਿੱਚੋਂ 8 ਜਿਹੜੇ ਜਿੱਤੇ ਆ ਉੱਥੇ ਸ਼ਹਿਰ ਨਹੀਂ ਗਏ? ਅੰਮ੍ਰਿਤਸਰ ਸ਼ਹਿਰ ਨਹੀਂ, ਹੈਂਜੀ, ਅਤੇ ਅੰਮ੍ਰਿਤ ਟਾਊਨ ਵਾਲੇ ਸ਼ਹਿਰ ਨਹੀਂ, ਪਟਿਆਲਾ ਸ਼ਹਿਰ ਨਹੀਂ, ਲੁਧਿਆਣਾ ਸ਼ਹਿਰ ਨਹੀਂ, ਜਿੱਥੇ ਅਨਾਊਂਸਮੈਂਟਾਂ ਹੋਈਆਂ ਨੇ, ਉਹੀ ਰਿਜ਼ਲਟ ਹੈ। ਪਹਿਲਾਂ 65% ਸੀ, ਅੱਜ 30%, ਸਮਝ ਨਹੀਂ। ਲੇਕਿਨ ਜਵਾਬ ਆਪਣੇ ਡਿਪਾਰਟਮੈਂਟ ਦੀ ਵਰਕਿੰਗ ਦਾ ਦੇਣਾ ਹੀ ਦੇਣਾ ਹੈ ਜੀ। ਗੱਲ ਇਕੱਲਾ ਮੈਂ ਨਹੀਂ, ਮੇਰੇ ਡਿਪਾਰਟਮੈਂਟ 'ਚ ਮੇਅਰ ਬਣਾਏ ਗਏ ਨੇ, ਮੈਨੂੰ ਕਦੇ ਪੁੱਛਿਆ ਵੀ ਨਹੀਂ। ਔਰ ਉਹ ਮੇਅਰ CM ਸਾਹਿਬ ਨੇ ਬਣਾਇਆ ਜੀ ਸਦਕੇ, ਮਾਂ ਬਦੌਲਤ ਨੇ। ਜੋ ਕਰਨ ਅਸੀਂ ਤਾਂ ਕਦੇ ਕੁਐਸਚਨ ਕਰ ਹੀ ਨਹੀਂ ਸਕਦੇ, ਅਸੀਂ ਤਾਂ ਉਹਨਾਂ ਦੀ ਗੱਲ ਮੰਨੀ ਹੁੰਦੀ ਹੈ। ਉਹ ਮੇਅਰ ਉਹਨਾਂ ਦੇ ਨੇ, ਹਰ ਅਫਸਰ ਜਿਹੜਾ ਅਪੁਆਇੰਟ ਹੁੰਦਾ IAS ਉਹਨਾਂ ਦਾ, ਠੀਕ ਹੈ ਕਿ ਨਹੀਂ। ਜਿਹੜੀ ਮਰਜ਼ੀ ਜਦੋਂ ਮਰਜ਼ੀ ਫਾਈਲ ਬੁਲਾ ਕੇ ਮੈਨੂੰ ਪੁੱਛ ਸਕਦੇ ਸੀ, ਮੈਂ ਉਹਨਾਂ ਨੂੰ ਉਦੋਂ ਵੀ ਜਵਾਬ ਦਿੰਦਾ ਅਤੇ ਮੈਂ ਉਹਨਾਂ ਨੂੰ ਅੱਜ ਵੀ ਜਵਾਬ ਦਿੰਦਾ। ਗੱਲ ਨੂੰ ਕਰੀ ਇਹਦੇ ਤਾਂ ਮਤਲਬ ਓਪਨ ਟਰਾਂਸਪੇਰੈਂਟ ਆ, ਮੇਰਾ ਕੋਈ ਇਹੋ ਜਿਹੀ ਚੀਜ਼ ਨਹੀਂ ਇਹਦੇ 'ਚ, ਚਾਹੇ ਉਹ ਫਾਇਰ ਹੈ, ਚਾਹੇ ਉਹ STP ਨੇ, ਚਾਹੇ ਉਹ ਪੀਣ ਦਾ ਪਾਣੀ ਜਿਹੜਾ ਨਹਿਰੀ ਪਾਣੀ ਹੈ ਉਹਦੀ ਸੁਵਿਧਾ ਹੈ। ਲੇਕਿਨ ਅੱਜ ਸਾਡੇ ਕੋਲ ਉਸ ਕਗਾਰ 'ਤੇ ਆ ਕਿ ਸਾਡੇ ਕੋਲ ਸਰਪਲਸ ਫੰਡ ਹੈ ਆਫਟਰ 65। ਪਹਿਲਾਂ 66% ਰਿਜ਼ਲਟ ਸੀ, ਅੱਜ 62% ਰਿਜ਼ਲਟ ਹੈ। ਅਤੇ ਆਉਣ ਵਾਲਾ ਜਿਹੜਾ 3 ਸਾਲਾਂ ਦੇ ਵਿੱਚ ਇਹ ਪੈਸੇ ਜ਼ਮੀਨ ਦੇ ਉੱਤੇ ਲਵਾਉਣੇ, ਇਹ ਸਾਰਿਆਂ ਦਾ ਮਿਲ ਜੁਲ ਕੇ ਕੰਮ ਹੈ। ਮੈਂ ਤਾਂ ਕਦੇ ਕਿਸੇ 'ਤੇ ਉਂਗਲ ਚੁੱਕੀ ਨਹੀਂ। ਮੈਂ ਤਾਂ ਜਦੋਂ ਬਿਲਡਿੰਗਾਂ ਵੀ ਰੋਕਣ ਗਿਆ ਤਾਂ ਮੇਰਾ ਵਿਰੋਧ ਕਿਹਨੇ ਕੀਤਾ? ਮੈਂ ਤਾਂ ਉਦੋਂ ਵੀ ਕੁਛ ਨਹੀਂ ਬੋਲਿਆ, ਮੈਂ ਤਾਂ ਉਦੋਂ ਵੀ ਕਿਸੇ ਨੂੰ ਕੁਛ ਨਹੀਂ ਕਿਹਾ, ਨਹੀਂ। ਮੈਂ ਤਾਂ ਇੰਨੀ ਉਹ ਗੱਲ ਕਹਿਣਾ ਕਿ ਸਰਕਾਰ ਦੇ ਜਿਹੜੇ ਪੈਸੇ ਨੇ ਉਹ ਸਰਕਾਰੀ ਖਜ਼ਾਨੇ ਜਾਣੇ ਚਾਹੀਦੇ। ਔਰ ਇਸ ਗੱਲ 'ਤੇ ਮੈਂ ਅੱਜ ਵੀ ਖੜ੍ਹਾ, ਅਫਸਰਾਂ ਨੂੰ ਜਵਾਬਦੇਹੀ ਬਣਾਉਣ ਦੇ ਵਿੱਚ ਵੀ ਮੈਂ ਅੱਜ ਵੀ ਖੜ੍ਹਾ। ਮੈਨੂੰ ਇਹ ਦੱਸ ਦੇਣ ਕੰਪੈਰੀਜ਼ਨ ਦੇ ਵਿੱਚ ਵੀ ਇਹੋ ਜਿਹੀ ਵਿਜ਼ਨ ਕਿਸੇ ਹੋਰ ਦੀ ਹੋਵੇ, ਇਸ ਤਰ੍ਹਾਂ ਕਿਸੇ ਹੋਰ ਨੇ ਕੰਮ ਕੀਤਾ ਹੋਵੇ, ਇਸ ਤਰ੍ਹਾਂ ਪਾਰਦਰਸ਼ਿਤਾ ਦੇ ਨਾਲ, ਟ੍ਰਾਂਸਪੇਰੈਂਸੀ ਦੇ ਨਾਲ ਕਿਸੇ ਨੇ ਕੰਮ ਕੀਤਾ ਹੋਵੇ। ਇੱਕ ਚੀਜ਼ ਨਹੀਂ ਹੈ, ਮਤਲਬ ਇਹਦੇ 'ਚ ਸਾਰੀਆਂ ਚੀਜ਼ਾਂ ਦਾ ਟੋਟਲ ਪਲੈਨ। ਅੱਜ ਇਹ 10% ਗੱਲ ਹੀ ਕਰਨੀ ਹੈ, ਉਹ ਜ਼ੋਰ ਨਿਰਣਾ ਲੈਣਾ ਚਾਹੁਣ ਉਹਨਾਂ ਦੀ ਮਰਜ਼ੀ, ਇਸ ਤੋਂ ਵੱਧ ਕੁਛ ਨਹੀਂ ਕਹਿਣਾ। ਇਹ ਤੁਸੀਂ ਅਸੈਸ ਕਰ ਲਈਓ, ਡਿਵੈਲਪਮੈਂਟ ਰਿਪੋਰਟ ਫਿਰ ਮੈਂ ਜਾਰੀ ਕਰ ਦੂੰਗਾ ਆਪਣੇ ਡਿਪਾਰਟਮੈਂਟ ਦੀ। ਮੈਨੂੰ ਇਹ ਦੱਸ ਦੇਣ ਵੀ ਇਸ ਡਿਪਾਰਟਮੈਂਟ 'ਚ 25 ਸੀ, 16 ਅੰਮ੍ਰਿਤ ਦੇ ਸ਼ਹਿਰਾਂ ਦੇ ਲਈ 25 ਸੀ, ਸਮਾਰਟ ਸਿਟੀਆਂ ਲਈ 25 ਸੀ, ਜਿਹੜਾ ਪੀਣ ਦਾ ਪਾਣੀ ਜਿਹੜਾ ਅੱਜ ਸਾਰੀਆਂ ਕਲੀਅਰੈਂਸਿਸ ਹੋ ਗਈਆਂ, ਜਿਹੜਾ ਨਹਿਰਾਂ ਦਾ ਅੱਜ ਅਸੀਂ ਸ਼ਹਿਰਾਂ ਨੂੰ ਦੇਣ ਲੱਗੇ ਹਾਂ, ਉਹ ਕਿੱਥੋਂ ਆਇਆ? ਜਿੱਥੇ 25 ਪੈਸੇ ਪੈਣੇ ਸੀ ਸਿੱਧੂ ਨੇ 25 ਪੈਸੇ ਪਾਏ, ਜਿੱਥੇ 30 ਪੈਸੇ ਪੈਣੇ ਸੀ ਉੱਥੇ 30 ਪਾਏ, ਵਰਲਡ ਬੈਂਕ ਤੋਂ ਲੈ ਕੇ ਇੱਕ ਇੱਕ ਚੀਜ਼ ਨਾਲ ਲਿਆ ਕੇ ਖੜੀ ਕੀਤੀ। ਲੇਕਿਨ ਮੈਂ ਤਾਂ ਕਦੇ ਕਿਸੇ 'ਤੇ ਉਂਗਲ ਚੁੱਕੀ ਨਹੀਂ, ਨਾ ਮੈਂ ਕਦੇ ਸ਼ਿਕਾਇਤ ਕੀਤੀ, ਨਾ ਹੀ ਮੇਰੀ ਫਿਤਰਤ ਹੈ। ਚਲੋ ਜੇ ਕੋਈ ਉਹਨਾਂ ਨੂੰ ਇਹ ਲੱਗਦਾ ਇਹੋ ਜਿਹੀ ਗੱਲ ਹੈ ਤਾਂ ਉਹ ਉਹਨਾਂ ਦੀ ਮਰਜ਼ੀ, ਮਾਂ ਬਦੌਲਤ ਨੂੰ। ਹੋਰ ਕੋਈ ਸਵਾਲ ਕਰਨਾ ਹੋਵੇ ਦੱਸੋ। ਮੈਂ ਕਿਹਾ 50 ਡਿਪਾਰਟਮੈਂਟ ਨੇ ਭਾਈ, ਮੈਂ ਇਹ ਕੋਈ ਨਵਾਂ ਤਾਂ ਨਹੀਂ ਹੈ, ਇਹ ਅੱਜ ਪਹਿਲੀ ਵਾਰ ਹੋਇਆ। ਮੈਨੂੰ ਐਂ ਦੱਸ ਨਾ, ਇਹ ਕੋਈ ਪਹਿਲੀ ਵਾਰ ਹੋਇਆ? ਮੇਰੇ ਕੋਰਟ ਕੇਸ ਵੇਲੇ ਹੋਇਆ, ਠੀਕ ਹੈ, ਜਦੋਂ ਕਰਤਾਰਪੁਰ ਸਾਹਿਬ ਵਾਲਾ ਕੋਰੀਡੋਰ ਹੋਇਆ ਉਦੋਂ ਹੋਇਆ। ਉਹੀ ਬੰਦੇ ਉਸ ਤਰ੍ਹਾਂ ਹੀ ਬੋਲਦੇ ਆ, ਠੀਕ ਹੈ, ਮੇਰੇ ਭਰਾ ਨੇ, ਮੈਂ ਤਾਂ ਕਦੇ ਨਹੀਂ ਬੋਲਿਆ। ਮੈਂ ਤਾਂ ਕਦੇ ਅੱਜ ਤੱਕ ਦੱਸ ਦਿਓ ਵੀ ਮੈਂ ਕਾਂਗਰਸ ਦੇ ਕਿਸੇ ਇੱਕ ਵਰਕਰ ਦੇ ਖਿਲਾਫ਼ ਵੀ ਬੋਲਿਆ ਹੋਵਾਂ? ਮੈਨੂੰ ਤਾਂ ਗਾਲਾਂ ਵੀ ਕਢਾਈਆਂ ਜਾਂਦੀਆਂ ਬਾਈ, ਮੇਰੀ ਗੱਲ ਨੂੰ ਸੁਣੋ, ਇਹ ਤਾਂ ਉਹ ਜਵਾਬ ਦੇ ਸਕਦੇ ਆ ਨਾ। ਮੈਨੂੰ ਇੱਕ ਗੱਲ ਦੱਸੋ, ਉਹੀ ਨੇ 6-7 ਬੰਦੇ, ਠੀਕ ਹੈ, ਔਰ ਹਮੇਸ਼ਾ ਤੋਂ ਉਹੀ ਚੱਲਿਆ ਆਉਂਦਾ। ਮੈਂ ਬੋਲਿਆ ਕਦੇ? ਮੈਂ ਉਹਨਾਂ ਦੇ ਬਾਰੇ ਬੋਲਿਆ, ਕਿਸੇ ਦੇ ਬਾਰੇ ਬੋਲਿਆ, ਕਾਂਗਰਸ ਦੇ ਕਿਸੇ ਵੀ ਵਰਕਰ ਦੇ ਬਾਰੇ ਬੋਲਿਆ? ਮੈਂ ਕਿਹਾ ਮੇਰੀ ਇੱਕ ਗੱਲ ਨੂੰ ਸੁਣੋ, ਮੈਂ ਇੱਕ ਗੱਲ ਉਦੋਂ ਜਿਹੜੀ ਗੱਲ ਕਹੀ ਹੈ ਉਹਦੇ 'ਚ ਮੈਨੂੰ ਇੱਕ ਗੱਲ ਦੱਸੋ, ਕਿਸੇ ਦਾ ਨਾਂ ਲਿਆ? ਮੈਂ ਕਿਹਾ ਭਾਈ ਜਿਹੜੇ ਕਾਂਗਰਸ ਦੀ ਪਿੱਠ 'ਚ ਛੁਰਾ ਫੂਕਦੇ ਹੈ ਉਹਨਾਂ ਨੂੰ ਠੋਕ ਦਿਓ, ਕੀ ਗਲਤ ਹੈ ਭਾਈ? ਮੈਂ ਕਿਹਾ ਨਾਂ ਲਿਆ ਕਿਹਨੂੰ ਕਿਹਾ? ਅਤੇ ਜੇ ਕਿਸੇ ਨੂੰ, ਮੈਂ ਕਹਿੰਦਾ ਜੇ ਮੈਂ ਆਪਣੇ ਕਿਸੇ ਵੀ ਸਟੈਂਡ ਤੋਂ 1 ਇੰਚ ਪਿੱਛੇ ਹੋਵਾਂ ਤਾਂ ਫਿਰ ਮੈਂ ਨਵਜੋਤ ਸਿੰਘ ਸਿੱਧੂ ਨੂੰ, ਮੇਰੀ ਗੱਲ ਨੂੰ ਸੁਣੋ ਨਾ, ਕੀ ਕਿਹਾ? ਮੈਨੂੰ ਸਮਝਾ ਦਿਓ ਵੀ ਭਾਈ ਕਿਸੇ ਦਾ ਨਾਂ ਲਿਆ, ਕਿਸੇ ਦਾ ਨਾਂ ਲੈ ਕੇ ਕਿਹਾ? 1000 ਬੰਦਿਆਂ ਨੇ ਕਿਹਾ ਹੋਣਾ? ਨਹੀਂ, ਮੇਰੀ ਗੱਲ ਨੂੰ ਸੁਣੋ, ਮੈਂ ਜੋ ਮੈਂ ਗੱਲ ਕਹੀ ਹੈ
ਤੁਸੀਂ ਮੈਨੂੰ ਇਹ ਦੱਸ ਦਿਓ ਵੀ ਕਿਸੇ ਦਾ ਨਾਂ ਲਿਆ ਹੋਵੇ ਜਾਂ ਕਿਸੇ ਨੂੰ ਨਾਮ ਲੈ ਕੇ ਕਿਹਾ ਹੋਵੇ, ਜੋ ਮੈਂ ਪਹਿਲਾਂ ਕਹਿੰਦਾ ਰਿਹਾ ਉਹੀ ਮੈਂ ਹੁਣ ਕਿਹਾ, ਕਿ ਪਹਿਲਾਂ ਮੈਂ ਨਹੀਂ ਕਿਹਾ ਇਹ, ਜਾਂ ਤਾਂ ਇਹ ਕਹਿ ਦਿਓ ਕਿ ਪਹਿਲਾਂ ਮੈਂ ਕਦੇ ਇਹ ਗੱਲਾਂ ਨਹੀਂ ਕੀਤੀਆਂ, ਮੈਂ ਪਹਿਲਾਂ ਵੀ ਇਹ ਗੱਲਾਂ ਕੀਤੀਆਂ, ਹਮੇਸ਼ਾ ਹੀ ਗੱਲਾਂ ਇਹ ਕੀਤੀਆਂ, ਕਿੱਥੇ ਨਹੀਂ ਕੀਤੀਆਂ। ਦੇਖੋ ਇਹ ਗੱਲ, ਦੇਖੋ ਇਹ ਗੱਲ ਨੂੰ ਸੁਣੋ, ਮੇਰੀ ਗੱਲ ਨੂੰ ਸੁਣੋ, ਪਾਰਟੀ ਦਾ ਵਿਸ਼ਾ ਹੈ, ਵੱਡਿਆਂ ਦਾ ਵਿਸ਼ਾ ਹੈ। ਨਹੀਂ ਨਹੀਂ ਮੈਂ ਬਿਲਕੁਲ ਨਹੀਂ ਸੀਨੀਅਰ, ਮੈਂ ਕਦ ਕਿਹਾ ਵੀ ਮੈਂ ਸੀਨੀਅਰ ਹਾਂ, ਮੈਂ ਤਾਂ ਕਦੇ ਨਹੀਂ ਕਿਹਾ। ਇਹ ਤੇ ਉਹਨਾਂ ਦੇ ਉੱਤੇ ਹੈ, ਸ਼ਤਰੰਜ ਦੀ ਬਿਸਾਤ ਵਿਛੀ ਹੋਵੇ ਤੇ ਪਿਆਦਾ ਆਪਣੀ ਔਕਾਤ ਭੁੱਲ ਜੇ, ਕਾਕਾ ਕੁਛ ਲੈ ਜਾਂਦਾ। ਚਾਲੀ ਸਾਲਾਂ ਚ ਬਠਿੰਡਾ ਕਾ ਜਿੱਤਿਆ, ਦੱਸ ਤੂੰ ਦੱਸ ਦੇ ਸੀ, ਚਾਲੀ ਠਹਿਰ ਨਾ ਯਾਰ ਤੂੰ ਠਹਿਰ ਤੇ, 40 ਸਾਲਾਂ ਚ ਬਠਿੰਡਾ ਕਾ ਜਿੱਤਿਆ, ਬਾਦਲ ਸਾਹਮਣੇ ਹੋਣ 40 ਸਾਲਾਂ ਚ ਬਠਿੰਡਾ ਕਾ ਜਿੱਤਿਆ, ਕੈਪਟਨ ਸਾਹਿਬ ਵੀ ਲੜੇ, ਐਤਕੀ ਸਭ ਤੋਂ ਘੱਟ ਲੀਡ ਆਈ 19-20 ਹਜ਼ਾਰ ਦੇ ਉੱਤੇ, ਕੈਪਟਨ ਸਾਹਿਬ ਲੰਬੀ ਤੋਂ ਲੜੇ 25 ਹਜ਼ਾਰ ਤੇ ਹਰੇ, ਇਕੱਲੇ ਇੱਕ ਹਲਕੇ ਚੋਂ ਕੈਪਟਨ ਸਾਹਿਬ ਦਾ ਮੁੰਡਾ ਲੜਿਆ 1,20,000 ਤੇ ਉਹ ਹਰਿਆ। ਇਹ 'ਚ ਇਕੱਲਾ ਨਵਜੋਤ ਸਿੱਧੂ ਜ਼ਿੰਮੇਵਾਰ ਹੋ ਗਿਆ, ਅਤੇ ਨਵਜੋਤ ਸਿੰਘ ਸਿੱਧੂ ਦੀ ਗੱਲ ਦਾ ਅਸਰ ਹੋਰ ਸੀਟਾਂ 'ਤੇ ਨਹੀਂ ਗਿਆ, ਅਤੇ ਫਿਰ ਉਹ 8 ਕਿਵੇਂ ਜਿੱਤ ਗਈਆਂ? ਅਤੇ ਜਦੋਂ ਪਿਛਲੀ ਵਾਰ ਆਇਆ ਸੀ ਘਰੋਂ ਲੈ ਕੇ ਆਏ ਸੀ, ਮੈਂ ਤਾਂ ਉਦੋਂ ਵੀ ਆਪਣੀ ਵਾਈਫ ਨੂੰ ਭੇਜਿਆ ਸੀ, ਮੈਂ ਤਾਂ ਆਉਂਦਾ ਹੀ ਨਹੀਂ ਸੀ। 70 ਗੇੜੇ ਪ੍ਰਸ਼ਾਂਤ ਕਿਸ਼ੋਰ ਨੇ ਮਾਰੇ, ਇਹਨਾਂ ਨੇ ਕਿਹਾ ਯੂ ਵਿਲ ਬੀ ਲਾਈਕ ਮਾਈ ਸਨ, ਇਹ ਤਾਂ ਇਹਨਾਂ ਨੂੰ ਪਤਾ ਹੋਣਾ ਵੀ ਮੈਂ ਸਨ ਹਾਂ ਜਾਂ ਨਹੀਂ ਹਾਂ, ਅਤੇ ਮੇਰੇ ਤਾਂ ਵੱਡੇ, ਮੈਂ ਤਾਂ ਕਦੇ ਉਹਨਾਂ ਦੇ ਖਿਲਾਫ਼ ਕਦੇ ਇੱਕ ਸ਼ਬਦ ਬੋਲਿਆ ਹੋਵੇ ਤਾਂ ਮੈਨੂੰ ਦੱਸੋ, ਠੀਕ ਹੈ ਕਿ ਨਹੀਂ? ਚਲੋ ਇਹ ਤਾਂ ਉਹ ਜਾਣ, ਠੀਕ ਹੈ। ਉਦੋਂ 63 ਸੀਟਾਂ, ਉਦੋਂ ਮੈਂ 55 ਸੀਟਾਂ 'ਤੇ ਗਿਆ ਸੀ ਅਤੇ 53 ਜਿੱਤੀਆਂ ਸੀ, 3 ਸਟੇਟਾਂ 'ਚ ਗਿਆ ਸੀ, 85% ਰਿਜ਼ਲਟ ਸੀ, ਉਦੋਂ ਕੋਈ ਬੋਲਿਆ ਨਹੀਂ, ਪੁਰਾਣੀਆਂ ਗੱਲਾਂ ਨੇ ਉਹ, ਉਸ ਤੋਂ ਬਾਅਦ ਤਾਂ ਆਹ ਜਿੱਤ ਚੁੱਕੇ ਆ। ਹਾਂਜੀ, ਨਹੀਂ ਮੇਰੀ ਗੱਲ ਸੁਣ ਲੈਣਾ, ਛੋਟੇ ਪੈਟ ਵਿਚਾਰੇ ਕੀਤਾ ਸੀ ਵੀ ਜਿਹੜੇ ਮੰਤਰੀ ਆਪਣਾ ਹਲਕਾ ਹਾਰਨਗੇ ਉਹਨਾਂ ਨੂੰ ਕੈਬਨਿਟ ਡ੍ਰੌਪ ਕੀਤਾ ਜਾਏਗਾ, ਉਹਨਾਂ ਦੀ ਕੋਈ ਗੱਲ ਨਹੀਂ ਹੋ ਰਹੀ, ਜਿਹੜੇ ਐਮਐਲਏ ਰੂਜ਼ ਕਰਨਗੇ ਉਹਨਾਂ ਨੂੰ ਹੀ। ਦੇਖੋ ਜੇ ਸੀਐਮ ਸਾਹਿਬ ਨੇ ਇਹ ਕਿਹਾ ਸੀ ਕਿ ਭਾਈ ਜਿਹੜੇ ਮੰਤਰੀ ਲੂਜ਼ ਕਰਨਗੇ, ਤੇ ਉਹਦੇ 'ਚ ਮੈਂ ਤੇ ਕਦੇ ਉਹਦੇ 'ਚ ਕੋਈ ਟਿੱਪਣੀ ਨਹੀਂ ਦਿੱਤੀ, ਮੇਰਾ ਹਲਕਾ 11,000 ਦੀ ਦਿੱਤੀ। ਭਾਈ ਇਹ ਸੀਐਮ ਸਾਹਿਬ ਆਪ ਦੱਸ ਸਕਦੇ, ਮੇਰੇ ਵੱਡੇ ਨੇ, ਜੋ ਉਹਨਾਂ ਦਾ ਫੈਸਲਾ ਉਹਨਾਂ ਨਾਲ ਆ। ਨਹੀਂ ਮੇਰੇ ਬਿਨਾਂ ਪੁੱਛੇ ਦੀ ਗੱਲ ਨਹੀਂ, ਉਹਨਾਂ ਨੇ ਸੋਚਿਆ ਵੀ ਇਹਨੂੰ ਪੁੱਛਣ ਦੀ ਲੋੜ ਨਹੀਂ, ਗੱਲ ਠੀਕ ਹੈ। ਭਾਈ ਮੇਰੀ ਗੱਲ ਨੂੰ ਸੁਣੋ, ਮੈਂ ਤਾਂ ਕਿਹਾ ਕਿ ਇਕੱਲਾ ਮੈਂ ਹੀ ਹਾਂ ਇਹਨਾਂ ਪੰਜਾਬ ਇਹਨਾਂ ਸ਼ਹਿਰਾਂ ਦੇ ਵਿੱਚ, ਇਹਨਾਂ ਥਾਵਾਂ ਦੇ ਉੱਤੇ 50 ਡਿਪਾਰਟਮੈਂਟ ਹੋਰ ਹੈ ਹੀ ਨਹੀਂ। ਦੇਖੋ ਕਲੈਕਟਿਵ ਰਿਸਪੋਂਸੀਬਿਲਟੀ 'ਚੋਂ ਇਕੱਲਾ ਸਿੱਧੂ ਬਾਹਰ ਕੱਢਿਆ ਜਾਂਦਾ, ਹਮੇਸ਼ਾ ਇਕੱਲੇ ਸਿੱਧੂ ਦੇ ਖਿਲਾਫ਼ ਹੀ ਬੋਲਿਆ ਜਾਂਦਾ। ਕਿਉਂ ਇਹਦਾ ਜਵਾਬ ਮੈਂ ਨਹੀਂ ਦੇ ਸਕਦਾ, ਲੇਕਿਨ ਮੈਂ ਇਹਦਾ ਮਤਲਬ ਇਹ ਨਹੀਂ ਵੀ ਮੈਂ ਜਾ ਕੇ ਉਹੀ ਕੰਮ ਕਰੂੰਗਾ, ਬਿਲਕੁਲ ਨਹੀਂ। ਮੈਂ ਪਹਿਲਾਂ ਵੀ ਨਹੀਂ ਬੋਲਿਆ, ਅੱਜ ਵੀ ਨਹੀਂ ਬੋਲਦਾ। ਨਹੀਂ ਜਵਾਬ ਮੈਂ ਆਪਣੇ ਡਿਪਾਰਟਮੈਂਟ ਦੀ ਕਾਰਗੁਜ਼ਾਰੀ ਦਾ ਜਵਾਬ ਮੈਂ ਪੰਜਾਬ ਨੂੰ ਜਵਾਬ ਦਿੰਦਾ, ਮੈਂ ਇਕੱਲਾ ਕੋਈ ਇਹ ਤਾਂ ਨਹੀਂ ਹੈ। ਮੈਂ ਇੱਕ ਗੱਲ ਸੁਣ, ਟਵਿੱਟਰ ਦੇ ਉੱਤੇ ਕਿਹਦਾ ਨਾਂ ਲਿਖਿਆ? ਟਵਿੱਟਰ ਦੇ ਉੱਤੇ ਮੈਂ 1 ਕਰੋੜ 120 ਕਰੋੜ ਹਿੰਦੁਸਤਾਨੀਆਂ ਨੂੰ ਕਹਿੰਦਾ, ਹੈ ਕਿਸੇ ਕੋਲ 7 ਲੱਖ ਬੰਦੇ ਟਵਿੱਟਰ 'ਤੇ? ਮੈਂ 20 ਸਾਲ ਕ੍ਰਿਕਟ ਖੇਡੀ ਹੈ, 20 ਸਾਲ ਟੀ ਵੀ ਦੇ ਉੱਤੇ ਰਾਜ ਕੀਤਾ ਹੈ, ਹੈ 30-30 ਕਰੋੜ ਰੁਪਇਆ ਟੀ ਵੀ ਦੇ ਉੱਤੇ ਕਮਾਇਆ, ਅੱਜ ਪੰਜਾਬ ਲਈ ਖੜਾ ਅਤੇ ਖੜਾ ਸਾਰੀ ਉਮਰ ਖੜਾ, 1 ਇੰਚ ਨਹੀਂ ਜਾਂਦਾ। ਉਹ ਆਪਣਾ ਨਿਰਣੇ ਲੈਣ, ਮੈਂ ਤਾਂ ਉਹਨਾਂ ਨੂੰ ਵੱਡਾ ਮੰਨਦਾ ਹਮੇਸ਼ਾ ਹੀ, ਅਤੇ ਉਹਨਾਂ ਦਾ ਨਿਰਣੇ ਸਿਰ ਮੱਥੇ, ਅਤੇ ਅਗਲਾ ਉਹ ਬਾਕੀ ਜੋ ਕੁਝ ਸੀ ਨਾ ਵੇ ਭਾਈ ਮੈਂ ਵੀ ਲਊ। ਨਹੀਂ ਮੇਰੀ ਉਹਨਾਂ ਨਾਲ ਕੋਈ ਦੇਖੋ ਭਾਈ ਮੇਰੀ ਗੱਲ ਸੁਣ, ਜਿੰਨੀ ਗੱਲ ਮੈਂ ਕਰਨੀ ਸੀ ਮੈਂ ਕਰਤੀ, ਉਦੋਂ ਦੀ ਉਦੋਂ ਦੇਖਾਂ। ਭਾਈ ਇਟ ਇਜ਼ ਅਪ ਟੂ ਹਿਮ, ਆਈ ਹੈਵ ਐਕਸਪਲੇਨਡ ਇਟ ਟੂ ਦਾ ਪੀਪਲ ਆਫ ਪੰਜਾਬ ਦੈਟ ਇਜ਼ ਵਾਟ ਆਈਵ ਡਨ, ਵੈਦਰ ਇਟ ਇਜ਼ ਫਾਇਰ, ਵੈਦਰ ਇਟ ਇਜ਼ ਦੀ ਫਾਇਰ ਡਿਪਾਰਟਮੈਂਟ, ਵੈਦਰ ਇਟ ਇਜ਼ ਦੀ ਵਾਟਰ ਡਿਪਾਰਟਮੈਂਟ, ਵੈਦਰ ਇਟ ਇਜ਼ ਦਾ ਸੀਵੇਜ ਡਿਪਾਰਟਮੈਂਟ, ਵੈਦਰ ਇਟ ਇਜ਼ ਦੀ ਮਨੀਸ ਦੈਟ ਹੈਵ ਕਮ ਇਨ, ਰਾਈਟ, ਵੈਦਰ ਇਟ ਇਜ਼ ਅਮਰੁਤ, ਵੈਦਰ ਇਟ ਇਜ਼ ਦਾ ਸਮਾਰਟ ਸਿਟੀਜ਼। ਹੈਂ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਅੱਜ ਵੀ ਦੱਸ ਰਿਹਾ, ਇੱਕ ਚੀਜ਼ ਚੱਲਦੀ ਹੁੰਦੀ, ਇੱਕ ਚੀਜ਼ ਇਸ ਡਿਪਾਰਟਮੈਂਟ 'ਚ ਸਮਾਰਟ ਸਿਟੀ ਨੂੰ 150 ਕਰੋੜ ਆਇਆ ਸੀ, 5 ਪੈਸੇ ਨਹੀਂ ਪਏ ਆਪਦੇ ਅੰਮ੍ਰਿਤ ਦੇ ਵਿੱਚੋਂ, ਇੱਕ ਸਕੀਮ ਨਹੀਂ ਚੱਲੀ, ਰਾਈਟ, ਸਮਾਰਟ ਸਿਟੀ ਤੋਂ ਲੈ ਕੇ ਥੱਲੇ ਤੱਕ ਸੀਵਰੇਜ, ਠੀਕ ਹੈ। ਮੈਂ ਤਾਂ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ,
ਨਿਰਣੇ ਉਹਨਾਂ ਦੇ ਨੇ, ਮੈਨੂੰ ਪਹਿਲਾਂ ਕਹਿ ਦਿੰਦੇ ਮੈਂ ਪਹਿਲਾਂ ਜਵਾਬ ਦੇ ਦਿੰਦਾ। ਅੱਜ ਉਹਨਾਂ ਨੇ ਇਕੱਲੇ ਨੂੰ ਮਤਲਬ 60 ਡਿਪਾਰਟਮੈਂਟ 50 ਡਿਪਾਰਟਮੈਂਟਾਂ 'ਚੋਂ ਇਕੱਲੇ ਨੂੰ ਕੱਢਿਆ ਅਤੇ ਮੈਂ ਆਪਣੇ ਡਿਪਾਰਟਮੈਂਟ ਦੀ ਵਿਜ਼ਨ ਅੱਗੇ ਕਰਾਂ ਕਿ ਨਿਰਣੇ ਉਹਨਾਂ ਦਾ ਭਾਈ ਇਹ ਤਾਂ ਉਹ ਜਵਾਬ ਦੇ ਸਕਦੇ, ਮੈਂ ਕਿਉਂ ਜਵਾਬ ਦਿਆਂ? ਦੇਖੋ ਭਾਈ ਸਿੱਧੂ, ਸਿੱਧੂ ਇਜ਼ ਸਮਵਨ ਹੂ ਇਜ਼ ਪਲੇਡ ਆਲਮੋਸਟ 20 ਈਅਰਸ ਆਫ ਇੰਟਰਨੈਸ਼ਨਲ ਕ੍ਰਿਕਟ, ਰਾਈਟ? ਦੈਟ ਇਜ਼ ਹੂ ਸਿੱਧੂ ਇਜ਼, ਨੰਬਰ ਵਨ। ਨੰਬਰ ਟੂ, ਸਿੱਧੂ ਇਜ਼ ਸਮਵਨ ਹੂਜ਼ ਐਕਚੁਅਲੀ ਡਨ ਆਲਮੋਸਟ 20 ਈਅਰਸ ਆਫ ਟੈਲੀਵਿਜ਼ਨ, ਇਨਿਊਮਰੇਬਲ ਮੋਟੀਵੇਸ਼ਨਲ ਚੋਸ, ਹੀ ਇਜ਼ ਅ 4-time MP ਐਂਡ ਇਜ਼ ਅ ਮਿਨਿਸਟਰ ਇਨ ਦੀ ਪੰਜਾਬ ਗਵਰਨਮੈਂਟ, ਦੈਟ ਇਜ਼ ਹੂ ਸਿੱਧੂ ਇਜ਼। ਮੈਂ ਕਹਿੰਦਾ ਮੇਰੀ ਗੱਲ ਨੂੰ ਸੁਣ ਭਾਈ, ਮੁਖਾਲਫਤ ਉਸੇ ਦੀ ਹੁੰਦੀ ਹੈ, ਮੁਖਾਲਫਤ ਉਸੇ ਦੀ ਹੁੰਦੀ ਹੈ ਜਿਹੜੇ ਪਿੰਡ ਦੇ ਉੱਤੇ ਫਲ ਲੱਗੇ ਹੁੰਦੇ ਆ, ਰੋੜੇ ਉਸੇ ਨੂੰ ਵੱਜਦੇ ਨਾ। ਅਤੇ ਮੈਂ ਤਾਂ ਕਦੇ ਨਹੀਂ ਕਿਹਾ, ਉਫ ਤੱਕ ਨਹੀਂ ਕੀਤੀ, ਕੀਤੀ ਉਫ, ਕਦੇ ਨਹੀਂ ਉਫ ਕੀਤੀ। ਫਿਰ ਮੁਝੇ, ਮੈਂ ਇੰਨਾ ਕੁ ਤਕੜਾ ਹਾਂ ਕਿ ਆਪਣੇ ਮੋਢਿਆਂ ਦੇ ਉੱਤੇ ਬਹੁਤ ਚੁੱਕ ਸਕਦਾ ਅਤੇ ਆਪਣੇ ਭਰਾਵਾਂ ਦੇ ਖਿਲਾਫ਼ ਕਦੇ ਨਹੀਂ ਬੋਲੂੰਗਾ, ਮਰਦੇ ਦਮ ਤੱਕ ਨਹੀਂ ਬੋਲੂੰਗਾ। ਮੈਂ ਕਹਿੰਦਾ ਮੇਰੀ ਗੱਲ ਨੂੰ ਸੁਣੋ, ਜਿਹੜੀ ਗੱਲ ਦਾ ਮੈਂ ਜਵਾਬ ਦੇਣਾ ਸੀਗਾ ਮੈਂ ਦੇਤਾ, ਠੀਕ ਹੈ। ਫਿਰ ਅੱਗੇ ਸਿਤਾਰੋਂ ਕੇ ਆਗੇ ਜਹਾਂ ਔਰ ਵੀ ਹੈ, ਵੀ ਇਸ਼ਕ ਕੇ ਇਮਤਿਹਾਨ, ਮੈਂ ਉਹਨਾਂ ਗੱਲਾਂ ਦੇ ਵਿੱਚ ਨਹੀਂ ਜਾਂਦਾ। ਜਿਹੜੀਆਂ ਗੱਲਾਂ ਦਾ ਜਵਾਬ ਦੇਣਾ ਸੀਗਾ ਉਹ ਗੱਲਾਂ ਮੈਂ ਪਹਿਲਾਂ ਵੀ ਕੀਤੀਆਂ ਹੁੰਦੀਆਂ, ਕਿਸੇ ਗੱਲ ਤੋਂ ਮੈਂ ਆਪਣੀ ਇੰਚ ਕਦੇ ਪਿੱਛੇ ਨਹੀਂ ਹਟਿਆ। ਜੇ ਕੋਈ ਗਲਤੀ ਹੋਵੇ ਤਾਂ 100 ਥਾਵਾਂ 'ਤੇ ਮੰਨਣ ਨੂੰ ਤਿਆਰ, ਪਰ ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਮੈਂ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ, ਕਿਸੇ ਦਾ ਨਾਂ ਲੈ ਕੇ ਕੀਤੀ ਹੋਵੇ, ਕਿਸੇ ਨੂੰ ਠੇਸ ਪਹੁੰਚਾਉਣ ਲਈ ਕੀਤੀ ਹੋਵੇ। ਕਾਂਗਰਸ ਦੇ ਕਿਸੇ ਵਰਕਰ ਨੂੰ ਛੱਡੋ, ਹੋਰ ਤੇ ਹੋਰ ਗਾਲਾਂ ਕਢਾਉਂਦੇ ਮੈਨੂੰ ਖੜਾ ਕੇ ਚੁਰਾਹੇ 'ਤੇ, ਅਤੇ ਮੈਂ ਉਹਨਾਂ ਦਾ ਕੀ ਕਰ ਲਿਆ, ਕੀਤਾ ਕੁਛ? ਸੱਤਾ ਆਪਣਿਆਂ ਨਾਲ ਲੜਨ ਲਈ ਨਹੀਂ ਹੁੰਦੀ, ਸੱਤਾ ਵਿਰੋਧੀਆਂ ਦੇ ਲਈ ਹੁੰਦੀ ਹੈ। ਮੈਂ ਬੋਲਣਾ ਪ੍ਰਧਾਨ ਮੰਤਰੀ ਦੇ ਖਿਲਾਫ ਔਰ ਤੱਥ 'ਤੇ, ਔਰ ਮੈਂ ਬੋਲਣਾ ਸੁੱਖੇ ਗੱਪੀ ਅਤੇ ਉਹਦੇ ਟੋਲੇ ਦੇ ਖਿਲਾਫ। ਅੱਜ ਵੀ ਅਕਾਲੀ ਦਲ ਨਹੀਂ ਜਿੱਤਿਆ, ਇੱਕ ਪਰਿਵਾਰ ਹੀ ਜਿੱਤਿਆ, ਗੱਲ ਖਤਮ। ਅਤੇ ਮੈਂ ਉਹਨਾਂ ਦੇ ਖਿਲਾਫ ਹੀ ਬੋਲੂੰਗਾ। ਧੰਨਵਾਦ ਜੀ, ਬਹੁਤ ਬਹੁਤ ਦੇਖੋ ਮੇਰੀ ਇੱਕ ਗੱਲ ਨੂੰ ਸੁਣੋ, ਇਹਦੇ ਬਾਰੇ ਮੈਂ ਬਹੁਤ ਦੇਰ ਪਹਿਲਾਂ ਕਹਿ ਚੁੱਕਿਆ ਕਿ ਲੋਕਾਂ ਦੇ ਜਿਹੜੇ ਨਿਰਣੇ ਹੁੰਦੇ, ਲੋਕਾਂ ਦੇ ਜਿਹੜੇ ਫੈਸਲੇ ਹੁੰਦੇ ਆ, ਉਹਦੇ ਅੱਗੇ ਸਭ ਨੂੰ ਅਭਿਵਾਦਨ ਕਰਨਾ ਪੈਂਦਾ। ਅਤੇ ਉਹ ਮੈਂ ਬੜੀ ਦੇਰ ਪਹਿਲਾਂ ਕਹਿ ਚੁੱਕਿਆ, ਧਾਈ ਦੇ ਚੁੱਕਿਆ। ਥੈਂਕ ਯੂ। ਯੂ ਆਰ ਵਾਚਿੰਗ NC7 ਨਿਊਜ਼, ਹਰ ਖਬਰ 'ਤੇ ਨਜ਼ਰ।